ਅੱਜ ਪਹੁੰਚਿਆ ਜੀ ਭਵਲ ਘੋੜੇ ਦੇ ਦੌੜਾਂ ਮੈਂ ਸਾਹਿਬ ਜੋ ਤਲੇ ਘੋੜੇ ਦੇ ਅੱਜ ਤਿਲਾਂ ਦਾ ਤੇਲ ਚੈੱਕ ਕਰਨਾ ਸੀ ਵੀ ਕਿੰਨਾ ਹੈਗਾ ਪਿੰਡ ਦਾ ਗੱਲਾਂ ਮਰੀ ਜਾਂਦਾ ਬਾਕੀ ਦੇਖਦੇ ਆ ਦਿਖਾਉਂਦੇ ਤੁਹਾਨੂੰ ਐਂਟਰੀ ਕਰਾਤੀ ਐਂਟਰੀ ਕਰਾਤੀ ਹੋਈ ਗੱਲ ਬਾਈ ਜੀ ਸਾਰਿਆਂ ਨੂੰ ਜੀ ਖੰਡਵਾਲ ਸਾਹਿਬ ਆਰੰਭ ਹੋਏ ਜੀ ਪਹਿਲਾਂ ਵੀ ਦੱਸਿਆ ਤਾਂ ਇੱਕ ਦਿਨ ਮੈਂ ਭੋਗ ਪਿਆ ਜੀ ਅੱਜ ਘੋੜਿਆਂ ਦੀਆਂ ਦੌੜਾਂ ਹੈ ਚੀਜ਼ਾਂ ਦਾ ਗੁੱਬਰ ਹੈ ਜੀ ਬਾਕੀ ਘੋੜੇ ਲੱਗੇ ਜੀ ਆਉਣ ਹੁਣ ਕਹਿੰਦੇ ਨਹੀਂ ਦੇਖਣ ਆਏ ਹੋਏ ਆ ਘੋੜੇ ਕਹਿੰਦੇ ਸਾਹਿਬ ਜੀ ਆਉਣਾ ਘੋੜਾ ਕਿ ਨਹੀਂ ਦੋ ਘੋੜੇ ਭੱਜਣੇ ਬਈ ਸਾਡੇ ਪਿੰਡ ਦੇਖਦੇ ਹਾਂ ਹੁਣ ਨੰਬਰ ਚੱਕਦੇ ਕਿ ਨਹੀਂ ਭੈਣੀ ਦਾ ਇੱਕ ਮਾਲਾ ਇੱਕ ਭੈਣੀ ਦਾ ਭੈਣੀ ਦਾ ਮਾਲਾ ਦੇਈਏ ਦੋਹੇ ਸਾਹਿਬ ਜਿਹੜੇ ਜਿਹੜੇ ਭਜਾਉਂਦੇ ਹੁੰਦੇ ਤੁਸੀਂ ਦੇਖਿਆ ਹੁਣ ਵੀਡੀਓ 'ਚ ਦੋਹੇ ਘੋੜੇ ਛੱਡ ਕੇ ਦੇਖਣੇ ਉਰੇ ਦੇਖਦੇ ਆ ਹਾਂ ਪਹਿਲੀ ਵਾਰ ਛੱਡਣੇ ਆ ਉਹ ਕੀ ਹੌਲੀ ਹੌਲੀ ਜਦ ਭੱਜਣਾ ਲੱਗੂਗੇ ਤਾਂ ਹੀ ਪਤਾ ਲੱਗੂਗਾ ਘੋੜਿਆਂ ਨੂੰ ਵੀ ਮੈਦਾਨ 'ਚ ਆ ਕੇ ਪਤਾ ਲੱਗਦਾ ਕਿਲਾ ਦੇ ਤੇਲ ਦਾ ਲੰਬੜਦਾਰ ਦਾ ਘੋੜਾ ਪਹੁੰਚ ਗਿਆ ਆ ਕਹਿੰਦੇ ਘੋੜਾ ਨੰਬਰ ਚੱਕੂ ਲੋ ਜੀ ਨੰਬਰ ਦਾ ਜੀ ਮਿਲੋ ਅੱਜ ਘੋੜਾ ਲੈ ਕੇ ਆਇਆ ਦੌੜਾਂ ਨੂੰ ਲੰਬਾ ਜੀ ਕੋਈ ਦੱਸੋ ਕੋਈ ਆਪਣੇ ਵਿਚਾਰ ਦੋ ਘੋੜਾ ਅੱਜ ਪਹਿਲੀ ਵਾਰ ਛੱਡਣ ਲੱਗਿਆ ਜੀ ਪਹਿਲਾ ਦੇਖਣਾ ਜੀ ਅੱਜ ਕਿਆ ਲੱਗਦਾ ਪ੍ਰੈਕਟਿਸ ਤੋਂ ਬਣੂ ਕੁਝ ਪਤਾ ਹੈ ਜੀ ਕਰੂੰਗਾ ਨੰਬਰ ਉਹ ਕਰੂੰਗਾ ਚੱਕੂਗਾ ਨੰਬਰ ਬੱਚਾ ਆਇਆ ਜੀ ਖੀਰਾ ਬੱਚਾ ਜੀ ਨਾਲੇ ਪਹਿਲਾ ਪਹਿਲਾ ਰਿਹਾਸਲ ਹੈ ਸਹੀ ਆਈ ਹਾਂ ਆ ਵੀ ਚੱਕੂ ਨੰਬਰ ਅੱਜ ਫਿਰ ਇਹ ਕਿਹੜੀ ਨਸਲ ਹੈ ਜੀ ਉਹਨੂੰ ਪਤਾ ਹੀ ਮੰਨੇ ਮਾਲਵੜੀ ਮਾਰਵੜੀ ਉਹ ਕਿਹੜੀ ਆ ਕਿੰਨੇ ਟਾਈਮ ਸ਼ੁਰੂ ਹੋਣਾ ਕੰਮ ਪਤਾ ਨਹੀਂ ਵੀਰੇ 2 ਵਜੇ ਜੀ 2 ਵਜੇ ਦੱਸਿਆ ਇਕੱਠ ਬਹੁ ਕਰ ਲਿਆ ਇਹ ਸਹੀ ਦੇਖੋ ਤਾਂ ਜੀ ਸਮਰਥਕ ਕਿੰਨੇ ਪਹੁੰਚੇ ਹੋਏ ਆ ਦੋ ਘੋੜਿਆਂ ਪਰ ਉੱਧਰ ਭੀੜ ਦੇਖ ਲੈ ਸਾਹਿਬ ਜੀ ਸਮਰਥਕ ਸਾਰੇ ਹੈਂ ਸਹਿਯੋਗ ਬਹੁਤ ਹੈ ਸਹਿਯੋਗ ਨਾਲ ਸਾਬਲ ਸਾਬਲ ਅਸੀਂ ਹੈਗੇ ਆ ਦੌੜ ਦੇ ਇੰਤਜ਼ਾਰ ਚ ਵੇਟ ਕਰ ਰਹੇ ਨੇ ਦਲਵੀਰ ਸਿੰਘ 735 ਪਰਸੋਂ ਵੱਡੇ ਸਿੰਘੂ ਦੇ ਅੱਜ ਦਰਾਉਣਾ ਤਾਂ ਹੀ ਸਿੰਘ ਵੱਡੇ ਕਿਤੇ ਮਾਰੇ ਨਾ ਡਾਕਟਰ ਸਾਹਿਬ ਵੀ ਨਾਲ ਆਏ ਹੋਏ ਨੇ ਕੋਈ ਹੁੰਦਾ ਕੁਛ ਐਕਸੀਡੈਂਟ ਵਗੈਰਾ ਤਾਂ ਨਾਲ ਦੇ ਨਾਲ ਤਿਆਰ ਨੇ
ਬੰਦੇ ਨੇ ਦਾਗਦਾ ਮੈਂ ਲੋ ਜੀ ਇਹ ਸਾਡੇ ਗਰਾਊਂਡ ਵਾਲੇ ਪਲੇਅਰ ਸਾਰੇ ਤੇ ਇੱਧਰ ਕੋਚ ਸਾਹਿਬ ਇਹਨਾਂ ਦਾ ਵੀ ਚੈਨਲ ਹੈ ਜੀ ਗਰਾਊਂਡ ਵਾਲੇ ਅੱਛਾ ਜੀ ਜਾ ਕੇ ਦੇਖਿਓ ਜ਼ਰੂਰ ਮੁੰਡੇ ਟ੍ਰੇਨਿੰਗ ਕਰਦੇ ਆ ਫੌਜ ਦੀ ਪਰ ਦੇਖਣੀਆਂ ਹਨ ਇੱਕ ਤਾਂ ਬੰਦਾ ਸਿਲੈਕਟ ਹੋ ਗਿਆ ਵਾਲਾ ਦਿਖਾਇਆ ਬਾਈ ਮੂੰਹ ਕਰਕੇ ਇਹਨਾਂ ਨੇ ਹੋ ਜਾਣਾ ਇਹ ਹੋ ਗਿਆ ਮੁੰਡਾ ਬਹੁਤ ਮਿਹਨਤ ਕਰੀ ਇਹਨਾਂ ਨੇ ਬਾਈ ਤੇਈ ਕੰਨ ਮੇ ਦਾ ਸਮਾਂ ਪਾਈ ਤੇਈ ਸੈਕਿੰਡ ਕੰਨ ਮੇ ਪੁਆਣੇ ਰਗਮੀਰ ਸਿੰਘ ਪੈਣੀ ਇਹ ਭੈਣੀ ਵਾਲਾ ਘੋੜੀ ਬਚ ਗਈ ਹੈ ਭਾਈ ਤੇਈ ਕੰਨ ਵਧੀਆ ਸਾਲਾਂ ਮਾਰੀਆਂ ਘੋੜੀ ਨੇ ਭਾਈ ਸਾਹਿਬ ਜੀ ਉਦਾ ਹੀ ਘੋੜਾ ਕਹਿੰਦੇ ਮਾਰੀ ਸ਼ਾਲ ਪੁੱਤਰਾ ਘੋੜੀ ਤਾਂ ਆਉਂਦੀ ਸੀ ਲੰਘ ਜਾਂਦੇ ਹਾਂਜੀ ਤਾਂ ਮਾਰੀ 2675 ਦਾ ਡਰ ਗਿਆ ਸਾਰੇ ਉਹ ਤਾਂ ਗਲਤ ਇੱਥੇ ਕਹਿੰਦੇ ਬੰਨੀ ਹੋਈ ਸੀ ਤਾਂ ਹੀ ਭਾਈ ਬੰਨੇ ਦੇਖੋ ਡੰਗਰ ਬੰਨਿਆ ਹੁੰਦਾ ਨੀ ਉਹ ਕਾਲੀ ਕਰਦਾ ਮੈਂ ਡਾਕਟਰ ਮਿਲਣ ਤਾਂ ਹੀ ਕਹਿੰਦਾ ਮੈਂ ਕਿਹਾ ਕਰਨਾ ਜਾਨਵਰ ਦਾ ਨੀ ਪਤਾ ਉਹਨੂੰ ਜਾਨਵਰ ਮੁੜ ਗਿਆ ਸੱਟ ਮਾਰੂ ਫੋੜੇ ਭਾਈ ਪਹਿਲੀ ਵਾਰ ਤਾਂ ਹਲੇ ਤਾਂ ਕਰਕੇ ਪਰ ਅਠਾਰਾਂ ਤਰੀਕ ਨੂੰ ਪਿੰਡ ਜਗਤਪੁਰ ਬੰਗਿਆ ਨੇੜੇ ਪਿੰਡ ਪਹਿਲਾ ਨਾਮ 1,00,000 ਰੁਪਇਆ ਪਰ ਤੁਹਾਨੂੰ ਪਹਿਲਾਂ ਉਹਨੇ 2,11,111 ਰੱਖਿਆ ਸੀ ਮੈਂ ਪਰਸੋਂ ਬਦਲਾਇਆ ਕਿ ਇਹ ਵੀ ਜ਼ਿਆਦਾ ਬੜਾ ਨਾਮ ਹੈ ਤੇ ਇਹ ਨਾਮ ਛੋਟਾ ਕਰੋ ਔਰ ਉਹਨਾਂ ਨੇ 1,00,000 ਰੁਪਇਆ ਕਰਤਾ ਫਿਰ ਉਹਨੇ ਗੱਡੀ ਦੇ ਦੂਰ ਪਰਖਾਣਾ ਜਾ ਕੇ ਆ ਮੁੰਡੇ ਇਸਤਰੀ ਵੀ ਆਈ ਇਹਨਾਂ ਸਾਡੇ ਤਬਰੀਨੇ ਜਾਈ ਇਹਨਾਂ ਮੁੰਡਿਆਂ ਦੇ ਬਾਰੇ ਉਹ ਜੀ ਜਿਹੜੇ ਸਪੋਰਟਰ ਤੇ ਹੁਣ ਉਹਨਾਂ ਨਾਲ ਗੱਲ ਕਰਦੇ ਆ ਭਾਈ 26 ਸਕਿੰਟ ਆਇਆ ਟਾਈਮ ਪਹਿਲਾ ਜਾਣਦਾ ਰੇ ਪਹਿਲਾ ਘੋੜੀ ਨਿਕਲੀ ਬਹੁਤ ਜ਼ੋਰ ਨਾਲ ਨਾਲੇ ਸਪੀਡ ਆ ਦੇਖਦਾ ਦੇਖਦੇ ਹੈ ਨੀ ਆਪਣਾ ਇਮੇਜ ਵੱਡਾ ਵਾ ਚਾਹੀਦਾ ਘੋੜਾ ਸੁਖਵੀਰ ਨੂੰ ਚਾਹੀਦਾ ਰੱਖਣਾ ਨਹੀਂ ਦੱਬਦੀ ਨਹੀਂ
दसो भाई जवाब दो फिर जवाब दो पहली बार आया देख जवाब नहीं है भाई चीज सवाल घोड़िया देख ल ਸਾਡੇ ਵਿਚਕਾਰ ਇੱਕ ਮਹਾਨ ਸ਼ਖਸੀਅਤ ਦਰਸ਼ਨ ਮਹਿੰਗੇ ਜੀ ਦੇ ਬਹੁਤ ਦਰਸ਼ਨ ਮਹਿੰਗੇ ਆ ਬਹੁਤ ਮਹਿੰਗੇ ਆ ਗਏ सारे पिंड दिल्ली को बड़ा ट्राला सोलह फुट का दिल्ली का ट्राला सोलह फुट का ट्राला नहीं पिंड अठारह फुट सोलह फुट ही चाहिए तो मकसद जवाब नहीं दिता है सोलह किसी को मेरे को बारह ए को तेरह है झोटा ही छड़ दो चकूगा ਕਿੰਨਾ ਟਾਈਮ ਲਾਊਗਾ ਹੁਣ ਇਹ जे ना गिरिया ता प्रॉपर इक्की भाई ना ना कल्ला कल्ला सब पूरा प्रॉपर इक्की बाबी पक्का ही हुण देखदे आ ओ जांदा लई हले दिल्ली दे भी लेला प्रचार मड़ेगा दिल्ली भी 10 घंटे टाइम कड्डूगा भाई टाइम दसूगा आ गया भाई साहब जी तला घोड़ा हले ओ पिछे आ ओही आ नहीं हौली है हौली है दब गया हुण तो जी पक्के आ ए बेगर कदा हो गया गिरदा कहते बंदे ज्यादा ओ करके डरी जाते क्या बनया फिर चल मुंडा ऊ चंगा बैठने अर्जिया पे कुत्ते घोड़िया कुत्ते दौड़ा तै कि देख लिया तू रौला
कमेंट ने भाई दस दे हूं कुत्ते का देख बदे घूड़िया ठीक है भाई ठीक है पढ़ ली हूं अपनी विचारधारा तुसीं प्रगट कर सकते हो फिर उची सट्टा लिया डरदा है ना हले पहली बार वधिया भज्जिया ठीक है फिर भी ने मेहनत जारी रखनी मैदान च मिलूंगे जिहड़ा पहला नंबर है किन्ना टाइम दा जे होया तुसी भी दस्यो भी साडे एरिया टूर्नामेंट आ गया कौन मुंडा लागदा मुंडा है पवाल दा क्या हाल है तेरा चैनल दस दे अमन यही मुंडा ब्लॉग पाउंदा जी वधिया अपने ब्लॉग देखदा था पहला लगता ही यार अर्चा